الشيطان اللين الرجيم بسم الله الرحمن الرحيم الحمد لله رب العالمين والعاقبت للمتقين وجنة للمؤمنين نار للكافرين والمنافقين الصلاة والسلام على من كان نبيا وآدم بن الماء والتين صلوات سيد سكلاوين والشمس المشرقاوين والمغرباوين جد الله حسن والحسين أبو القاسم محمد الغارب بالشايفاوين وطاوين وبرماوين زربة ولين يوم الخندق افضل من عبادة سكلاهم وولد سبتاهم الحسن والحسين باواز بلند صلوات دعا ہے خالق و مالک تمام مومنین دا اس پاک پھوڑی تے ٹورایا منظور و مقبول بانیان دی صفحہ ماتم وچھائی خرچ اخراجات معصوم اپنے دربار چ منظور و مقبول او جائی وسن او ویڑے وسن او مقام وسے جتھے ذکر شاہ کربلا ہوں اور اکھیاں کسے ہور غامی سے نہ روئیں جڑیاں مظلوم دے غامی چوستے عزت ماب بابا سید سجاد حسین شاہ صاحب حکمائی انہاں دا ٹالی نہیں سکدا حاضری ضروری آئی مولا بچیاں نال آباد و شاد رکھے باقی بھی جڑے مومن کسی مصیبت پریشانی چ مبتلا امام زمانہ غائب چ امداد فرما جتنا کو وقت ہے بسم اللہ کرے جتنا کو وقت زندگی چ ملے اس چ نوکری پیش کی تھی اس واسطے کہ اس حق نو تے روندے پئے تو کسے دا غصب کریے پھر بات نہیں 40 منٹ ٹائم ہے اس سے نوکری ہے عظیم دربار ہے بڑے پاک حادین رہبر ایسے جنہوں سمجھ دا یا او ہے یا اے آپوں کو سمجھ دے اللہ ہزارہ نہیں دو گلنہ کرنی ہیں ایسے راہبر ایسے ہادی ایسے پیشوا شیعان علی جسنو مل جان کہ جیڑے سارے محمد ہوئے جوانی نصیب بڑے بخت ہیں اس بندے دے جس انسان نو ایسا ویڑا ملے جتھے کھیر پیندے بھی موجز نما ہو سر نہیں میرے نال زبان ہلانی میں تیری وجہ تو رات 2 بجے دا چلیا سفر میرا دیکھ لے تے جے آیا تو انج کرنا ہے پھر جو کا فنا دیے اس دربار دے وچ کوئی وڈا نہیں
ते कोई छोटा नहीं। इस दरबार दे विच कदी वड्डा छोटा बन के आवी ना। बिस्मिल्लाह। कदी जिंदगी च इस दरबार च वड्डा छोटा ना समझी। मिट्टी ते जा मिल जाए बैठन की कोशिश करी। सफे मातम विच ही उस ते जा मिल जाए। इस दरबार दे विच जितना गिरदा जा से उतना मुकाम ज्यादा जवान। अल्लाह इबादत इस दरबार च जितना गिर से देखो। ग्रेजुएट लोग बैठे हो बड़े इलम वाली हस्तियां पंचायतों के फैसले करने वाले लोग भी मेरे सामने। हूँ राजनपुर के इलाके च कोई ऐसा बंदा नहीं जिंदा चेहरा मैं नहीं जानता। मैं काफ़ी मजलसा थोड़े विच पड़ी बैठा। इस वास्ते आख्या गिरदा जाई गिरदा जाई। जिस बादशाह की फूड़ी है ना इसका दूसरा किनारा बेनियाज बनाया ही नहीं। अल्लाह जिंदगी करे हर बंदे मेरी गल नहीं समझ नहीं बात मुके खलोता मैं साहब पढ़ना गल समझ। अल्लाह जिस हादी दी जवाने मां शाह जी चीज उत्थे लभी जांदी उस मुकाम ते जिथे इलम होवे जो है भी किसे मंजिल ते मिल जाएगी। सफर जारी रखो कोशिश जारी रखो इन गल। अच्छा भी कोशिश करता रहो तेन किनारा मिल जा सी जिथे किनारा ही ना होवे। उत्थे लफज फजूल है उत्थे फिर लफज बदल जा सी। गिर जा जितना यार गिरना है तू मंगला जो कुछ लेना है। एक पौड़ी दे उत्ते को खरायत मिले ना उत्थे मुड़ी ना अगली ते देखी की लाल पे हो अगली पौड़ी ते देखी। सजदे च सर झुकाया जे तेन मिल जाए ज्यादा झुका। इमाम हुसैन बादशाह की कहानी का लोगों को पता लग जाए सारी दुनिया ही हुसैन हुसैन करन लग पे। इंदा बाबा देखो बहुत बड़ा बादशाह है। आखिरी गल पे करना वक्त इतना है। इंदा बाबा बहुत बड़ा बादशाह है। मेरा सरदार एडा का वड्डा बादशाह है एडा का वड्डा बादशाह है एडा का वड्डा बादशाह है। बोली ना बोली तेरी अपनी मर्जी है कुछ नहीं कटना। बड़ी इज्जत मोहम्मद दीन दे छोड़ी लेकिन इंदा बाबा एडा का वड्डा बादशाह है। पुछ पुछ के खुदा मशवरे नाल कायनात आली तू आए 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 गूंगे बंदे ईमान वाले बंदे नाल गल बेईमान नाल गल ईमान वाले बोल। इंदा बाबा एडा को वड्डा बादशाह है। बस आखिरी गल फजल दी एडा को वड्डा बादशाह है इंदा बाबा जिसके मशवरे ते कायनात बन गई। इंदा वीर हसन एडा को वड्डा बादशाह होया एडा को वड्डा बादशाह होया। मैं इंज पढ़िया कि जिसका दस्तरखान बंद ही नहीं होंदा। कोई वक्त ऐसा नहीं खुदा दे दित्ते टाइम चूं कोई टाइम ऐसा नहीं जिस वेले हसन मुजतबा दे दस्तरखान तो सत सत रंग दे खाने ना मिलते। फिर इस दस्तरखान दे उत्ते के आई इत्ते पूछया ना जांदा। असाईए यहूदीए कलमा पढ़िया ही नहीं पढ़िया जो आए जितना मर्जी खाए जो आए जड़ा चुप रह गया चुप ही रह जासी। मैं तेन दसन लगा जवानी
ਮੈਂ ਤੈਨੂੰ ਇੱਕ ਜੁਮਲੇ 'ਚ ਦੱਸਣ ਲੱਗਾ, ਹੁਸੈਨ ਕਿਹੜਾ ਕੁ ਵੱਡਾ ਬਾਦਸ਼ਾਹ ਹੈ ਜਿਸ ਦੇ ਦਸਤਰਖਾਨ ਤੋਂ ਦਿਨ ਰਾਤ ਮੇਰਾ ਸਰਦਾਰ ਹੈ। ਜੁਮਲਾ ਤੁਹਾਡੀ ਨਜ਼ਰ ਪਿਆ ਕਰਨਾ, ਸੱਤ ਸੱਤ ਰੰਗ ਦੇ ਖਾਣੇ ਹਰ ਵਕਤ ਜਾਰੀ ਹੋਵੇਣ, ਨਾਂ ਤੇ ਬਹੁਤ ਬੜਾ ਹੋਣਾ ਚਾਹੀਦਾ ਹੈ ਨਾ ਵੀ ਯਾਰ ਐਸਾ ਲੰਗਰ, ਸੱਤ ਸੱਤ ਰੰਗ ਦੇ ਖਾਣੇ ਬਿਰਾ ਤੇ ਦਸਤਰਖਾਨ ਤੋਂ ਚੱਲਦੇ ਪਏ, ਵਕਤ ਕੋਈ ਬੰਦ ਹੋਵੇ ਦਾ ਨਹੀਂ। ਹੁਸੈਨ ਏਡਾ ਕੁ ਬਾਦਸ਼ਾਹ, ਏਡਾ ਕੁ ਵੱਡਾ ਬਾਦਸ਼ਾਹ, ਜਿੱਥੇ ਕਿਸੇ ਨੇ ਆਖਿਆ ਉਸ ਆਖਿਆ ਆਓ ਇਮਾਮ ਹੁਸੈਨ ਦਾ ਲੰਗਰ ਖਾਓ। ਜਿੱਥੇ ਜਵਾਨੀ ਅੱਲਾਹ ਤੁਹਾਡੀ ਇਬਾਦਤ ਕਬੂਲ, ਜਿੱਥੇ ਵੇਖੀ ਇਹਨੂੰ ਚਲਾ ਚਲਾ ਦੇ ਅੱਲਾਹ, ਜਿੱਥੇ ਚਲਾ ਜਿੱਥੇ ਚਲਾ ਜਾ। ਜਿੱਥੇ ਚਲਾ ਜਾ, ਜਿੱਥੇ ਚਲਾ ਜਾ, ਜਿੱਥੇ ਵੀ ਆਵਾਜ਼ ਇਹ ਵੰਜਣੀ ਆਓ ਬਾਦਸ਼ਾਹ ਹੁਸੈਨ ਦਾ ਲੰਗਰ। ਜਿਹੜੀ ਜ਼ੁਬਾਨ ਅਜੇ ਤੱਕ ਵੀ ਨਹੀਂ ਬੋਲ ਸਕੀ ਬਾਬਾ ਬਹੁਤ ਬੜਾ ਬਾਦਸ਼ਾਹ, ਬਿਰਾ ਏਡਾ ਵੱਡਾ ਬਾਦਸ਼ਾਹ, ਸੱਤ ਸੱਤ ਰੰਗ ਦੇ ਖਾਣੇ, ਮੈਂ ਇਮਾਮ ਜ਼ਮਾਨਾ ਦੇ ਸਾਹਮਣੇ ਸ਼ਿਕਾਇਤ ਉਸ ਬੰਦੇ ਦੀ ਕਰਾਂਗਾ ਕਿ ਮੈਂ ਹੱਕ ਬਿਆਨ ਕੀਤਾ ਤਾਂ ਜ਼ੁਬਾਨ ਨਹੀਂ ਖੁੱਲੀ। ਇਸ ਕਾਬਲ ਬਾਤ ਕਰਾਂ ਹੁਸੈਨ ਏਡਾ ਕੁ ਵੱਡਾ ਬਾਦਸ਼ਾਹ ਹੈ, ਬਿਰਾ ਦੇ ਦਸਤਰਖਾਨ ਤੋਂ ਸੱਤ ਸੱਤ ਰੰਗ ਦੇ ਖਾਣੇ ਹਰ ਵਕਤ ਜਾਰੀ, ਬਾਬਾ ਏਡਾ ਕੁ ਵੱਡਾ ਬਾਦਸ਼ਾਹ ਹੈ ਜਿਸ ਦੇ ਮਸ਼ਵਰੇ ਤੇ ਉਹ ਕਾਇਨਾਤ ਬਣਾਈ ਬੈਠਾ ਹੈ, ਹੁਸੈਨ ਏਡਾ ਕੁ ਵੱਡਾ ਬਾਦਸ਼ਾਹ ਹੈ ਜਿਹੜਾ ਕੰਮ ਕਿਸੇ ਕੋਲੋਂ ਨਹੀਂ ਆਇਆ ਹੁਸੈਨ ਕਰ ਵਿਖਾਇਆ, ਉਸ ਖਾਲਿਕ ਨੂੰ ਭਾਵੇਂ ਕਾਇਨਾਤ ਬਣਾਈਏ ਜ਼ਰੂਰਤ ਨਹੀਂ ਹੋਈ ਕਿਸੇ ਦੀ, ਹੁਸੈਨ ਏਡਾ ਕੁ ਵੱਡਾ ਬਾਦਸ਼ਾਹ ਹੋਇਆ। ਉਸ ਬੇਨਿਆਜ਼ ਨੂੰ ਆਖਿਆ ਤੂੰ ਕੁਛ ਮੰਗ ਮੈਂ ਹੁਸੈਨ ਤੈਨੂੰ ਦੁਨੀਆਂ ਦੀਆਂ ਗੱਲਾਂ ਛੱਡ, ਬੋਲੀ ਜੇ ਬੋਲਣ ਦੀ ਆਦਤ ਆਈ ਹਾਲਾਤ ਦੀ ਜ਼ੁਬਾਨ ਜੇ ਹਿਲਦੀ ਪਈ ਆ ਅੱਲਾਹ ਤੇਰੀ ਜ਼ਿੰਦਗੀ ਕਰੇ। ਮੈਂ ਬਿਸਮਿਲ੍ਲਾ ਕਰਾਂ ਹੁਸੈਨ ਏਡਾ ਕਾ ਵੱਡਾ ਬਾਦਸ਼ਾਹ, ਵਾਹ ਵਾਹ ਜਵਾਨੀ ਨਸੀਬ ਹੋਵੇ ਅੱਲਾਹ ਇਬਾਦਤ ਕਬੂਲ ਫਰਮਾਉਣੀ ਜੀ, ਬਤੂਲ ਦਾ ਪੁੱਤਰ ਇੱਜ਼ਤ ਮੁਕਾਮ ਜੀ, ਬਿਸਮਿਲ੍ਲਾ ਹੁਸੈਨ ਏਡਾ ਕਾ ਵੱਡਾ ਬਾਦਸ਼ਾਹ, ਸ਼ਬੀਰ ਏਡਾ ਕਾ ਵੱਡਾ ਬਾਦਸ਼ਾਹ, ਮੈਂ ਬਿਸਮਿਲ੍ਲਾ ਕਰਾਂ ਜੀ ਬਿਸਮਿਲ੍ਲਾ ਹੁਸੈਨ ਏਡਾ ਕਾ ਵੱਡਾ ਬਾਦਸ਼ਾਹ, ਸ਼ਬੀਰ ਏਡਾ ਕੁ ਵੱਡਾ ਬਾਦਸ਼ਾਹ ਹੋਇਆ ਜਿਸ ਉਸ ਬੇਨਿਆਜ਼ ਨੂੰ ਸ਼ਾਜੀ ਆਖ ਛੋੜਾ, ਇਹਨਾਂ ਕੁਛ ਹੋੜ ਤੂੰ ਕੁਛ ਮੰਗ, ਜਹਾਨ ਦੇਖੇ ਤੂੰ ਕੁਛ ਮੰਗਿਆ, ਜਹਾਨ ਵੇਖੇ ਹੁਸੈਨ ਦਿੱਤਾ ਹੈ, ਵਾਹ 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 ਤੂੰ ਕੁਛ ਮੰਗ, ਤੂੰ ਕੁਛ ਮੰਗ ਨਾ, ਤੂੰ ਮੰਗਣਾ ਮੈਂ ਹੁਸੈਨ ਦੇਵਾਂ, ਪਤਾ ਤਾਂ ਲੱਗ ਜਾਏ ਮੰਗਣ ਦਾ, ਪਤਾ ਤਾਂ ਲੱਗ ਜਾਏ ਦੇਵਣ ਦਾ, ਵਾਹ ਵਾਹ ਜ਼ਿੰਦਗੀ ਹੋਵੇ। ਹੁਸੈਨ ਏਡਾ ਕੁ ਵੱਡਾ ਬਾਦਸ਼ਾਹ ਹੋਏ, ਏਡਾ ਕੁ ਵੱਡਾ ਬਾਦਸ਼ਾਹ ਹੋਏ, ਏਡਾ ਕੁ ਵੱਡਾ ਬਾਦਸ਼ਾਹ ਹੋਏ, ਉਸ ਆਖਿਆ ਮੈਂ ਮੰਗਾਂ ਤੂੰ ਦੇਣੇ, ਫਰਮਾਇਆ ਮੰਗ ਕੇ ਦੇ, ਉਸ ਅਕਬਰ ਮੰਗਿਆ ਕਾਇਨਾਤ ਤੋਂ ਜਿਹੜਾ ਸਾਰਾ ਪਿਆਰਾ, ਸ਼ਬੀਰ ਦੇਰ ਹੀ ਨਹੀਂ ਕੀਤੀ, ਵਾਹ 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 ਵਾਹ। ਹਰ ਬੰਦੇ ਦਾ ਜ਼ਿੰਮੇਦਾਰ ਮੈਂ ਨਹੀਂ ਜਨੀਤ ਗਿਆ, ਬਿਸਮਿਲ੍ਲਾ ਕਰ ਜਵਾਨੀ ਮਾਨ, ਬਿਲਕੁਲ ਵਹਿਣ ਦੋ ਹੀ ਵਕਤ ਵਿੱਚ ਖਤਮ ਕਰਦਾ ਪਿਆ ਜੀ, ਬਿਸਮਿਲ੍ਲਾ ਕਰ। ਉਸ ਅਕਬਰ ਮੰਗੇ ਹਾਏ ਹਾਏ ਵਾਹ, ਤੁਹਾਡੀ ਸਮਝ ਤੇ ਸਦਕੇ ਜਾ। ਉਸ ਅਕਬਰ ਮੰਗਿਆ ਸ਼ਬੀਰ ਦੇਰ ਹੀ ਨਹੀਂ ਕੀਤੀ, ਦੇਰ ਹੀ ਨਹੀਂ ਕੀਤੀ, ਹੁਸੈਨ ਫਰਮਾਏ ਮੰਗੇ ਲੈ ਲੈ, ਆਓ ਮੈਂ ਬਿਸਮਿਲ੍ਲਾ ਕਰਾਂ। ਅੱਲਾ ਦੀ ਕਾਇਨਾਤ ਦਾ ਨਾਯਾਬ ਜ਼ਹੀਰਾ, ਮੈਂ ਬਿਸਮਿਲ੍ਲਾ ਕਰਾਂ ਬੱਚਿਆਂ ਦੀ ਜ਼ਿੰਦਗੀ ਵਿੱਚ, ਇਮਾਮ ਜ਼ਮਾਨੇ ਮਾਸ਼ਾ ਅੱਲਾ ਮਾਸ਼ਾ ਅੱਲਾ।
ਉਸ ਅਕਬਰ ਮੰਗੇ ਉਸ ਦੇਰ ਹੀ ਨਹੀਂ ਲੱਖ ਅਕਬਰ ਨੇ ਅਕਬਰ ਦੇ ਬਾਅਦ ਹੁਸਨ ਮੁੱਕ ਗਿਆ ਯੂਸਫ ਤੇ ਇਬਤਦਾ ਹੋਈ ਏ ਅਕਬਰ ਤੇ ਇੰਤਹਾ ਹਾਏ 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 ਵਾਹ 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 ਜਿਹੜਾ ਨਾ ਸਮਝਿਓ ਫਿਰ ਆ ਗਏ ਮੈਂ ਦੋ ਬਹਿਣ ਕਰਕੇ ਛੁੜੇਗਾ ਹਾਂ ਹਾਂ ਜਨਾਬ ਯੂਸਫ ਬਹੁਤ ਸੋਹਣਿਆ ਦਸ ਹਿੱਸੇ ਹੁਸਨ ਦਿਨ ਦਸ ਨੌ ਹਜ਼ਰਤ ਯੂਸਫ ਕੋ ਮਿਲੇ ਇੱਕ ਸਾਨੂੰ ਆਲੇ ਮੁਹੰਮਦ ਕੋ ਕੱਟ ਕੇ ਇਹ ਪੂਰੀ ਦੁਨੀਆ ਇੱਕ ਹਿੱਸਾ ਹੈ ਨੌ ਹਿੱਸੇ ਯੂਸਫ ਹੈ ਬਜ਼ੁਰਗਾਂ ਗੱਲ ਕੀਤੀ ਤੇ ਮੈਂ ਪਿਆ ਕਰਨਾ ਨੌ ਹਿੱਸੇ ਯੂਸਫ ਇੱਕ ਹਿੱਸਾ ਸਾਰੇ ਅਸਾਂ ਸ਼ਬੀਰ ਦੇ ਯੂਸਫ ਦੇ ਮੁਕਾਬਲੇ 'ਚ ਏਡਾ ਹੌਲਾ ਲੱਥਾ ਹੈ ਲੱਖ ਯੂਸਫ ਇਕੱਠਾ ਕੀਤੀ ਵੰਜੇ ਇੱਕ ਅਕਬਰ ਦਾ ਪੈਰ ਨਹੀਂ ਜਿਹੜੇ ਬੰਦਾ ਆਜਾ ਵੀ ਨਹੀਂ ਸਮਝ ਅਜ਼ਾਨ ਵਾਲਾ ਲਿਖਦਾ ਹੈ ਜਿਹੜੀ ਗਲੀ 'ਚ ਸ਼ਬੀਰ ਦਾ ਯੂਸਫ ਗੁਜ਼ਰਦਾ ਹਾ ਸੱਤ ਸੱਤ ਦੀ ਤਾਈਂ ਅਕਬਰ ਦੀਆਂ ਜ਼ੁਲਫਾਂ ਦੀ ਖੁਸ਼ਬੂ ਉਸ ਗਲੀ ਜਵਾਨੀ ਨਸੀਬ ਹੋਵੇ ਮੈਂ ਅਲੀ ਅਕਬਰ ਦੀ ਸ਼ਹਾਦਤ ਨਹੀਂ ਪੜ੍ਹਨੀ ਨਾ ਮੈਂ ਕਦੇ ਪੜ੍ਹੀ ਮੁਹਰਮ 'ਚ ਪੜ੍ਹਦਾ ਹਾਂ ਫਕਤ ਜ਼ਿੰਦਗੀ ਮੈਂ ਅਲੀ ਅਕਬਰ ਦਾ ਮਸਾਇਬ ਮੇਰੇ ਕੋਲ ਤੁਸੀਂ ਗੜ ਸੁਣਾ ਸੀ ਪੜ੍ਹਿਆ ਨਹੀਂ ਅਲੀ ਅਕਬਰ ਦਾ ਮਸਾਇਬ ਮੁਹਰਮ ਜਿੱਥਾਂ ਪੜ੍ਹਾਂ ਉੱਥੇ ਪੜ੍ਹਦਾ ਹਾਂ ਸਾਲ 'ਚ ਇੱਕ ਵਾਰੀ ਅਕਬਰ ਪੜ੍ਹਦਾ ਵੱਲ ਸਾਰਾ ਸਾਲ ਅਕਬਰ ਪੜ੍ਹਨ ਦੀ ਹਸਰਤ ਹੀ ਨਹੀਂ ਰਹਿੰਦੀ ਅਕਬਰ ਮੰਗੇ ਸੋ ਉਸ ਦੇਰ ਨਹੀਂ ਕੀਤੀ ਲਾਈ ਹਾਏ ਫਰਮਾਇਆ ਡੇ ਛੋੜਾਈ ਦੇ ਦਿੱਤੇ ਕੁਝ ਬੋਲੇ ਨੇ ਏਡ ਬਰਛੀ ਲੱਗੀ ਇਹ ਪਿਓ ਤੇ ਖਿੱਚ ਨਾ ਸਕ ਸੀ ਸ਼ਬੀਰ ਫਰਮਾਇਆ ਟਿੱਬਿਆਂ ਤੇ ਖੜ ਕੇ ਦੇਖੋ ਮੈਂ ਛਿੱਕ ਕੇ ਤੁਹਾਨੂੰ ਵੀ ਖਾਵਾਂਗਾ ਪਤਾ ਨਹੀਂ ਕਿਸ ਜੁਮਲਾ ਵਸੂਲ ਕਰਨਾ ਤਾਂ ਕਿਸ ਨਹੀਂ ਕਰਨਾ ਹੁਸੈਨ ਹੱਥ ਪਾਇਆ ਫਲ ਦੇ ਵਿੱਚ ਹੱਥ ਪਾਇਆ ਪਤਾ ਨਹੀਂ ਕਿਹੜੀ ਗੱਲ ਸ਼ਬੀਰ ਨੂੰ ਯਾਦ ਆਈ ਫਲ ਛੋੜ ਕੇ ਹੁਸੈਨ ਉੱਠ ਕੇ ਅੰਬੀਆਵਾਂ ਦੇ ਪਾਸੇ ਡੇਕ ਕੇ ਆਦਾ ਪੁੱਤਰ ਮੇਰਾ ਹੈ ਆਓ ਕੱਢ ਕੇ ਤੁਸੀਂ ਵੀ ਖਾਓ ਹਾਏ ਕੋਸ਼ਿਸ਼ ਕਰੀ ਆ ਕੋਸ਼ਿਸ਼ ਕਰੀ ਮਰ ਜਾਣਾ ਆ ਕੋਸ਼ਿਸ਼ ਕਰੀ ਮਰ ਜਾਣਾ ਜੀ ਮੈਂ ਬਿਸਮਿਲ੍ਲਾ ਕਰਾਂ ਗੁਨਾਹਾਂ ਦੀ ਮਾਫੀ ਮੰਗੀ ਜਦੀ ਅੱਖ ਦੀ ਰੋਸ਼ਨੀ ਮੈਂ ਬਿਸਮਿਲ੍ਲਾ ਕਰਾਂ ਸ਼ਬੀਰ ਦਾ ਪੁੱਤਰ ਮੇਰਾ ਹੈ ਆਓ ਕੱਢ ਕੇ ਤੁਸੀਂ ਸ਼ਬੀਰ ਦਾ ਪੁੱਤਰ ਮੇਰਾ ਹੈ ਕੱਢ ਕੇ ਤੁਸੀਂ ਵੀ ਆਓ ਜਿਹੜਾ ਬੰਦਾ ਹਰ ਅੱਖ ਤੇ ਰੋ ਪਈ ਹੈ ਮਾਵਾਂ ਤੇ ਭੈਣਾਂ ਧੀਆਂ ਵੀ ਬੈਠੀਆਂ ਇਹਨਾਂ ਦੇ ਵੀ ਸੋਹਣੇ ਪੁੱਤਰ ਹੁਸੈਨ ਅਲੀ ਅਕਬਰ ਮੇਰੀਆਂ ਮਾਵਾਂ ਤੇ ਭੈਣਾਂ ਧੀਆਂ ਉਹ ਜਵਾਨ ਹੋਏ ਜਿਹਦੀ ਮੌਤ ਤੇ ਮਲਕਲ ਮੌਤ ਸ਼ਬੀਰ ਨੂੰ ਆਖਾ ਅਕਬਰ ਦਾ ਬੜਾ ਤੇਰੇ ਅਕਬਰ ਦਾ ਮੈਨੂੰ ਬੜਾ ਅਰਮਾਨ ਮੰਗ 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 ਕੋਸ਼ਿਸ਼ ਕਰ ਮੰਗ ਬਿਸਮਿਲ੍ਲਾ ਕਰ ਅੱਛਾ ਸਿਰ ਜੁਗਾ ਲਾ ਜਦੇ ਅੱਖ ਨੇ ਵਸਦੇ ਪੀਸ ਪਹਿਲੇ ਰੁਲਾ ਜੀ ਬਾਬਾ ਜਵਾਨੀ ਨਸ ਹੁਣ ਪਤਾ ਲੱਗ ਗਈ ਹੁਸੈਨ ਕਿਹੜਾ ਸ਼ਬੀਰ ਦਾ ਇਹ ਤਾਂ ਜਵਾਨ ਆ ਇਹ ਮੈਂ ਬਿਸਮਿਲ੍ਲਾ ਕਰਾਂ ਇਹ ਤਾਂ ਜਵਾਨ ਆਈ ਸ਼ਬੀਰ ਦਾ ਕਿਸੇ ਨਦਾਨ ਦੀ ਲੋੜ ਆਈ ਤਾਂ ਮੇਰੇ ਛੀਆ ਨਹੀਂ ਉਸ ਮੰਗੇ ਹੁਸੈਨ ਦੇਰ ਨੇ ਕੀਤੀ
हो सकता है मजलसी पूरी हो जाए। इस जुमले दे उते दक्षत अकबर दे बाबे ने करबला कीते हन। फालतू गुफ्तगू अलवी आदि नहीं, फरायत जिंदगी मुसल्लत मंगी। एक एडी के प्यारी दी आई गरीब दी जिन्हों तहज्जुद दी नमाज च मंगया हा। हर बंदे दे मिजाज दी नहीं खत्म कीती। वाह वाह जी बाबा, वैन दो ही करने बिरान वक्त हिस्सा मैं मिल गया। मैं गासिब नहीं, मेरा वड्डा बेरा है, मेरे प्यू का पुत्र है। मिंबर तक खलो के जेड़ा बंदा झूठ मारे उस तो वड्डा लानती कोई नहीं। अल्लाह अकबर। चाचे गुलाम अब्बास नोतक, मेरा चाचा हकीकत चाचा। अल्लाह अकबर। पग वट्टी आई मेरे प्यू दे नाल उन्हां दी, हरामी होंदा है जेड़ा वड्डियां दी इज्जत काम रखे। असीं उस निगाह च एक वैन खत्म, तहज्जुद दी नमाज च इस धीन मंगया। शबीर तहज्जुद दी नमाज च आख्या बेनियाज कोई ऐसी धी मैं दे, एक सेकंड उसका बिछोड़ा मैं बर्दाश्त ना करा। एक सेकंड मर जा से मसाइब दे सतर दे वे तंद से करबला दक्षत हो या ना कबर दे बाबे दे। एक धी ऐसी दे जिंदा एक सेकंड बिछोड़ा मैं बर्दाश्त ना करा। एक लहजा मैं वो बर्दाश्त ना करे, मैं उस तो दूर होवा। फरमाया हुसैन मैं दे देना, लेकिन एडियां सोनिया ते एडे प्यार आलियां धियां नू छोड़ना बड़ा औखा होंदा है। फरमाया इसे वास्ते ते मंगदा पिया जड़ा मैं तेरी राह च टुरा, वो मिन्नता करे मैं मन्ना कोई, वो तरले पाए मैं उन्हें मन्ना कोई ना। तैनू ते पता लग जाए ना तेरे राज मैं की कुछ दिखी बैठा। अगर बैठे हो सुनने नाले मैं बिस्मिल्ला करा, ये बिस्मिल्ला करा, मैं बिस्मिल्ला करा। इससे ले तो मैं मंगदा पिया, मैं मंगदा क्यों पिया, अस बच्चे ने बहा दे पाई। इसे वास्ते तो मैं मंगदा पिया, इसे लई तो मैं मंगदा पिया। जड़ा मैं तू छड़े तो मैं टुरा। हाय हाय, वो सजदा कोई आम सजदा होने, मैं टुरा ए तरले पाए मैं मन्ना ना। बंदिया ते हाय कर छोड़ी ना, मैनू कुरान दतिया पारा की कसम। इस तो वड्डी जहान च कसम ही कोई नहीं, अली उन वली उल्ला पढ़न आले वास्ते इस तो वड्डी कसम ही कोई नहीं। इस दी कसम कोई नहीं खांदा, मैनू इसे बादशाह दी कसम है। खुदा जानदा प्यार बहुत ज्यादा, दौड़िए तो नौ बारी आईए जदों आंदी आई शिमर तमाचा मार। इस तो वड्डी कसम कोई नहीं जड़ा खादी बैठा, इस तो वड्डी कसम कोई नहीं मेरे को जड़ी मैं खादी बैठा। सर तो पटका लहा दे जिंदगी का पता नहीं, सर तो पटका लहा दे जारी अपनी उल्लाह पढ़ते। मैं बिस्मिल्लाह करा चा जवानी मारे, अल्लाह तेरी इबादत कबूल करवा दे। ये बिस्मिल्लाह करा चा बाबा जी नौ दफा जी। मैंने मजलूम दी कसम है, अजा कातिल नहीं पहुंचा तो धी पहलो पहुंची। शबीर एक के चेक आई, तेन एक सत्र सुना मैं पढ़ना कुछ हो रही। एक हेक आई गरीब कोलू आख लिए बाबा सकीना दा सलाम होया। शबीर दी तार ही मेरा सरदार किते होर लगी हुई है, हुसैन दी तार ही उस वेले किधरे होर जुड़ी हुई आई।
ਦੂਜੇ ਲਾਜ ਚ ਬੋਲ ਕੇ ਆਦੀਏ ਬਾਬਾ ਮੈਂ ਤੇਰੇ ਸੀਨੇ ਤੇ ਸਮਨ ਵਾਲੀ ਤੇਰੀ ਧੀ ਆ। ਤੀਜੇ ਲਾਜ ਚ ਬੋਲਣਾ ਹਾਂ ਹੌਲੇ ਹੌਲੇ ਗਰੀਬ ਦੀ ਆਵਾਜ਼ ਆਈ ਕੌਣ ਸਕੀਨਾ, ਮੈਂ ਪੜ੍ਹ ਲਿਆ ਜੋ ਕੁਛ ਪੜ੍ਹਨਾ ਕੌਣ ਸਕੀਨਾ। ਆਦੀ ਦਾਦੀ ਆ ਵੱਲ ਜੁਲਾ ਇਸ ਗੱਲ ਦਾ ਇੱਕ ਦਫ਼ਾ ਬਾਬੇ ਮੇਰੇ ਨਾਲ ਸੀਨੇ ਤੇ ਸਮਾ ਕੇ ਜ਼ਿਕਰ ਕੀਤਾ, ਹਾਏ ਹਾਏ ਮੈਨੂੰ ਸਮਝ ਆ ਗਈ ਏ। ਮੈਨੂੰ ਪਿਓ ਆਖਿਆ ਇੱਕ ਵਕਤ ਹੋ ਸੀ ਜਿਹੜੇ ਵੇਲੇ ਮੈਂ ਤੈਨੂੰ ਵੀ ਨਾ ਸੁਜਾਣ ਸਕੂ, ਉਹਦੀ ਤਾਰ ਚ ਮੇਰੀ ਤਾਰ ਲੱਗੀ ਹੋਈ ਉਸਲੀ, ਮੈਂ ਹਿੱਕ ਚ ਹਿੱਕ ਹੋਇਆ ਖਲੋਤਾ ਹੋ ਸਾਂ। ਅੰਮਾ ਬਿਸਮਿਲ੍ਲਾ ਕਰਾਂ, ਅੰਮਾ ਉਹ ਵਕਤ ਆ ਜਾ, ਅੰਮਾ ਮੈਂ ਰਾਜ਼ੀ ਹਾਂ, ਅੰਮਾ ਆ ਜਾ, ਬਾਬੇ ਦੀ ਤਾਰ ਕਿਤੇ ਹੋਰ ਲੱਗੀ ਏ, ਆ ਅੰਮਾ ਚਲੀਏ, ਮੇਰੀ ਕਿਸਮਤ ਖੁਦਾ ਜਾਣਦਾ ਧੀਆਂ ਲਿਓ, ਅੱਲਾ ਬਾਦਸ਼ਾਹ ਜਾਣਦਾ ਸੱਤਵੇਂ ਕਦਮ ਤੇ ਆਈਏ। ਸੱਤਵੇਂ ਕਦਮ ਤੇ ਹਾਕਮ ਦੀ ਹੁਸੈਨ ਨਾਲ ਗੱਲ ਸ਼ੁਰੂ ਹੋਈ, ਹੁਸੈਨ ਜੀ ਆਦਲ ਬਾਦਸ਼ਾਹ ਸਰਜਾ ਮੇਰੀ ਗੱਲ ਸੁਣ, ਜੀ ਆਦਲ ਬਾਦਸ਼ਾਹ ਸਵਾ ਲੱਖ ਨਬੀ ਦਾ ਮੈਂ ਇਮਤਿਹਾਨ ਕਿੱਦਾ, ਅਯੂਬ ਜੈਸੇ ਸਾਬਰਾ ਮੈਨੂੰ ਆਖਿਆ ਬਸ ਕਰ ਹੱਦ ਮੁੱਕ ਗਈ ਆਈ, ਮਜਲਸ ਮੁੱਕ ਜਾ ਸੀ ਅਗਰ ਜੁਮਲਾ ਸਮਝਾ, ਬਸ ਕਰ ਹੱਦ ਮੁੱਕ ਗਈ ਨਬੀਆਂ ਆਖਾ, ਅਯੂਬ ਜੈਸੇ ਸਾਬਰ ਉਹਨਾਂ ਨੂੰ ਆਖਣਾ ਪਿਆ ਬਸ ਕਰ ਹੱਦ ਮੁੱਕ ਗਈ, ਜਿਹਨੂੰ ਅਯੂਬ ਜੈਸੇ ਆਖਿਆ ਬਸ ਕਰ ਹੱਦ ਮੁੱਕ ਗਈ ਉਹ ਤੈਨੂੰ ਪਿਆ ਦੇ ਬਸ ਕਰ ਮੇਰੇ, ਉਹ ਧੀ ਰੁੱਸੀ ਜਾਂਦੀ ਆਈ ਆ ਧੀ ਨੂੰ ਸੱਜ ਮਾਰ ਨਬੀਆਂ ਚ ਮਾਤਮ ਸ਼ੁਰੂ ਹੋ ਗਿਆ, ਉਹ ਤਾਂ ਬੈਠੇ ਹੋ ਸੁਣਨ ਵਾਲੇ ਜਾਂ ਕੋਈ ਨਹੀਂ, ਮੈਂ ਬਿਸਮਿਲ੍ਲਾ ਕਰਾਂ ਤਾਂ ਮੇਰਾ ਅਰਸ਼ ਹਲਦਾ ਪਿਆ ਹੁਸੈਨ ਦੀ ਨੂੰ ਸੱਟ ਮਾਰ, ਇਹਨੇ ਬਾਜ਼ਾਰਾਂ ਚ ਬੜਾ ਰੋਵਣਾ, ਇਹਨੇ ਦਰਬਾਰਾਂ ਚ ਬੜਾ ਰੋਵਣਾ, ਇਹਨੂੰ ਸੱਟ ਮਾਰ, ਹਾਂ ਅੱਲਾ ਪਿਆਰ ਕਰ ਉਸ ਵੇਲੇ ਸ਼ਬੀਰ ਆਖੇ, ਇਹੋ ਗੱਲ ਹੈ ਜਿਹਦੇ ਵਾਸਤੇ ਗੱਲ ਕੀਤੀ, ਬੇਟਾ ਬੇਟਾ ਆ ਉਸ ਵੇਲੇ ਆਦੀ ਦਾਦੀ ਫਿਜ਼ਾ ਮੇਰਾ ਹੱਥ ਛੋੜ ਬਾਬਾ ਪਿਆ ਸੜਿਆ, ਮੈਂ ਧੀਆਂ ਦੇ ਪਰਦੇ ਕੁਰਬਾਨ ਕਰ ਛੋੜਾਂ, ਬਾਬਾ ਜੀ ਅੰਦਾਜ਼ਾ ਕਰਿਆ ਮੁਤਾਲਾ ਕਰਿਆ ਇਸ ਤੇ, ਛੋਟੀ ਧੀ ਹੋਵੇ ਜਾਂ ਛੋਟਾ ਪੁੱਤਰ ਹੋਵੇ, ਜਿਹੜੇ ਵੇਲੇ ਘਰ 'ਚ ਬਾਹਰ ਕੋਈ ਤਕਲੀਫ ਆਸੀ ਵੱਡਾ ਆਸੀ ਅਤੇ ਵੱਡੇ ਨੂੰ ਸ਼ਾਮ ਨੂੰ ਦੱਸੇ ਸੀ, ਮੈਨੂੰ ਉਸ ਇਹ ਆਖਿਆ ਮੈਨੂੰ ਉਸ ਇਹ ਆਖਿਆ ਮੈਨੂੰ ਇਹ ਤਕਲੀਫ ਆਈ, ਵੱਡੇ ਕੋ ਦੱਸੇ ਸੀ ਜੱਡਾਂ ਪਿਓ ਛੱਡਿਆ ਏ, ਵੇਖਦਾ ਕਿਹੜੀ ਅੱਖ ਹੈ ਜਿਹੜੀ ਵਜ਼ੂ ਨਹੀਂ ਕਰੇਂਦੀ, ਪਿਓ ਛੱਡਿਆ ਹੱਥ ਛੁੜਾ ਕੇ ਦੌੜੀਏ ਪਿਓ ਦੇ ਨੇੜੇ ਆਣ ਕੇ ਆਦੀ, ਬਾਬਾ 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 ਮੈਂ ਤੈਨੂੰ ਮਿਲਣ ਪਈ ਆਉਂਦੀਆਂ ਹੀ, ਬਾਬਾ ਇੱਕ ਜ਼ਾਲਮ ਨੇ ਮੈਨੂੰ ਇੰਨਾ ਮਾਰਿਆ ਹੈ ਮੇਰੇ ਸਾਰੇ ਰੱਬ ਜਾ ਰਿਹਾ, ਬਾਬਾ ਦੇਖ ਮੈਂ ਤੇਰਾ ਪੁੱਛਿਆ ਬਾਬਾ ਮੇਰਾ ਰੁੱਖ ਸਾਰਾ, ਬਾਬਾ ਰਾਤ ਨਹੀਂ ਰੁਕਦੀ ਬਾਬਾ ਖੂਨ ਪਿਆ ਵਹਦੇ, ਬਾਬਾ ਤੇ ਕੋ ਮਿਲਣ ਪਈ ਆਂਦੀ ਆਈ ਇੱਕ ਜ਼ਾਲਮ ਕੋ ਬਹੁ ਮਾਰੇ, ਬਾਬਾ ਮੈਂ ਤੇਡਾ ਪੁੱਛਾ ਬਾਬਾ ਉਸ ਬਾਬਾ ਤੇ ਕੋ ਮਿਲਣ ਪਿਆਦੀ ਆਈ ਇੱਕ ਜ਼ਾਲਮ ਕੋ ਬਹੁ ਮਾਰੇ, ਬਾਬਾ ਮੈਂ ਕੋ ਬਹੁ ਮਾਰੇ, ਪਤਾ ਨਹੀਂ ਕਿਹੜੀ ਜਾ ਮਿਲੀ ਏ ਜਿੱਥੇ ਸ਼ਬੀਰ ਹਾਂ ਨਾ ਲਾਈ, ਹਾਏ ਹਾਏ ਸ਼ਾਹ ਜੀ ਪਤਾ ਨਹੀਂ ਤੀਰ ਕਿਵੇਂ ਛਿੱਕੇ, ਕੋਈ ਥੋੜ੍ਹੀ ਜਿਹੀ ਜਾ ਬਣ ਗਈ, ਅਜੇ ਬਾਬੇ ਦੇ ਸੀਨੇ ਦੇ ਨਾਲ ਰੁਖਸਾਰਾ ਲਾ ਕੇ ਆਦੀ ਪਈ ਆਈ, ਚੱਲ ਤੈਨੂੰ ਉੱਥੇ ਲੈ ਚੱਲਾਂ ਜਿੱਥੇ ਮੁਸਲਮਾਨ ਨਾ ਬਾਬਾ ਤੈਨੂੰ ਕਿਉਂ ਮਰੇ ਮੈਂ ਤੈਨ ਉੱਥੇ ਲੈ ਵੰਜਾ ਜਿਹਦੀ ਕਬੂਲ ਨਹੀਂ ਹੁੰਦੀ ਸਰਚਾਣੀ, ਆ ਤੈਨ ਉੱਥੇ ਲੈ ਵੰਜਾ ਬਾਬਾ ਜਿੱਥੇ ਮੁਸਲਮਾਨ ਨਾ ਹੋਵੇ, ਬਾਬਾ ਤੇ ਕੋ ਕਿਉਂ ਮਰੇਂਦੇ
ਅਜਾ ਕਿਬਲਾ ਪਿਓ ਨਾਲ ਬੱਚਿਆਂ ਦੀ ਆਦਤ ਹੁੰਦੀ ਏ, ਗੱਲਾਂ ਪੀ ਕਰਦੀ ਆਈ, ਕੰਨ ਪਿੱਛੇ ਸਿਮਰ ਆਣ ਕੇ ਆਦਾ ਕੀ ਲੱਗਦੀ ਏ। ਗਰੀਬ ਅਦਾ ਮੇਰੀ ਧੀ ਏ, ਅਦਾ ਕਿਉਂ ਛੱਡਾਈ ਸਈਆ ਦਾਦਾ? ਉਹ ਖੁਦਾ ਲਾਨਤ ਕਰੇ, ਔਖੇ ਵੇਲੇ ਧੀਆਂ ਛੱਡੀਦੀਆਂ ਨੇ। ਕਬਰ ਤਾਈ ਰੋਵਣਾ ਈ ਤਾਂ ਫਕੀਰ ਦਾ ਜੁਮਲਾ ਸਮਝੀ ਆਦਾ, ਤੈਂ ਛੱਡਿਆ ਤਾਂ ਮੈਂ ਟੋਰਦਾ। ਗਰੀਬ ਦਾ ਕੰਡ ਕਰ ਲੈ ਵੀ ਸਾਡੇ ਵਿਹੜੇ ਦੀ ਜ਼ਹਰਾ ਹੋਈ। ਜ਼ਾਲਿਮਾ ਬਿਸਮਿਲ੍ਲਾ, ਕੋਈ ਤੇ ਗੱਲ ਸਮਝਣ ਵਾਲੇ ਬੈਠੇ ਹੋ, ਚਲੋ ਬੱਚੇ ਨੀ ਸਮਝਦੇ ਬੰਦੇ, ਉਹ ਕੰਡ ਕਰ ਲੈ। ਸ਼ਿਮਰ ਆਦਾ ਮੈਨੂੰ ਡਰ ਹੁਸੈਨ ਦਾ ਹਾਈ ਕੋਈ ਨਾ। ਅਕਬਰ ਤੇ ਅੱਬਾਸ ਦੇ ਬਾਅਦ ਅਸਾਂ ਜੰਗ ਹੀ ਮੁਕਾ ਛੋੜੀਏ ਕਰਬਲਾ ਦੀ, ਬੇਗੈਰਤ ਅਦਾ ਮੈਂ ਕੰਡ ਵਲਾਈਏ ਵੇਖਦਾ ਰਿਹਾ। ਅਦਾ ਹੁਸੈਨ ਵਾਕਿਆ ਧੀ ਉਠਾਈ ਔਖੀਏ, ਅਦਾ ਮੈਂ ਕੰਡ ਵਲਾਈਏ ਤੇ ਲਾਜ਼ਾ ਲਾਜ਼ਾ ਤੇ ਮੈਂ ਵੇਖਦਾ ਰਿਹਾ। ਅਦਾ ਜਿਹੜਾ ਮੈਂ ਕੰਡ ਵਲਾਈਏ ਨਾ ਤੇ ਸ਼ਬੀਰ ਆਖਿਆ ਪੁੱਤਰੇ ਬੜਾ ਜ਼ਾਲਮ ਏ, ਦਿਲ ਦੁੱਖ ਜਾ ਤੇ ਸੈਯਦਾਦਾ ਮਾਫੀ ਦੇਵਣਾ, ਇਹ ਬੜਾ ਜ਼ਾਲਮ ਏ ਪੁੱਤਰ ਟੁਰਵਨ। ਖਸੂਸਨ ਮਾਵਾਂ ਭੈਣਾਂ ਦੀਆਂ ਮਾਫ ਕਰਿਆ, ਬਦਲੇ ਚ ਲਫਜ਼ ਕੋਈ ਨਹੀਂ, ਪੁੱਤਰ ਟੁਰ ਜਾਏ ਬੜਾ ਜ਼ਾਲਮ ਏ। ਸ਼ਿਮਰਾਦਾ ਜਿਹੜੇ ਵੇਲੇ ਹੁਸੈਨ ਆਖਿਆ ਚਲੀ ਜਾ ਜ਼ਾਲਮ ਏ, ਸ਼ਿਮਰਾਦਾ ਮੈਂ ਉਸ ਵੇਲੇ ਵੇਖਿਆ ਜੋ ਟੁਰਦੀ ਏ। ਆਦਾ ਮੈਂ ਵੇਖਿਆ ਬੱਚੀ ਨਿੱਕੀਆਂ ਨਿੱਕੀਆਂ ਬਾਈ ਚ ਆ ਕੇ ਆਪਣੇ ਪਿਓ ਦੇ ਗਾਲੇ ਚ ਪਾ ਲਈ। ਜਿਹੜਾ ਬੰਦਾ ਚੁੱਪ ਬੈਠਾ ਹੈ ਜਿਹਨੂੰ ਅਜੇ ਤੇ ਪਤਾ ਨਹੀਂ, ਜਿਹੜੇ ਵੇਲੇ ਬਾਜ਼ਾਰ ਵੰਜੇ ਨਿੱਕੇ ਬੱਚਿਆਂ ਨੂੰ ਦੇਖਿਆ ਕਰ, ਕਿਸੇ ਵੇਲੇ ਦਾਮਨ ਨਾ ਫੜਦੇ, ਕਿਸੇ ਵੇਲੇ ਹੱਥ ਨਾ ਪਿਆ ਜਿਹਨੂੰ ਬਾਬਾ ਮੈਨੂੰ ਨਾਲ ਲੈ ਚੱਲ, ਜਿਹਨੂੰ ਪਤਾ ਹੋਏ ਲਾਜ਼ੇ ਦੇ ਬਾਅਦ ਮੇਰੇ ਪਿਓ ਕੁਛ ਵੰਜਦਾ। ਅੱਲਾ ਜਾਣਦਾ ਸਿਮਰਾ ਦਾ ਉਸ ਵੇਲੇ ਕਿਆਮਤ ਆ ਗਈ, ਉਹ ਜਿਹੜੇ ਵੇਲੇ ਬੱਚੀ ਨਿੱਕੀਆਂ ਨਿੱਕੀਆਂ ਬਾਈ ਆਪਣੇ ਪਿਓ ਦੇ ਗੱਲ ਚ ਪਾ ਲਈ। ਸਿਮਰਾ ਦਾ ਜ਼ਮੀਨ ਕਰਬਲਾ ਉਸ ਵੇਲੇ ਹੱਲੀਏ ਜਿਹੜਾ ਹੁਸੈਨ ਇੱਕ ਕੜਦਾ ਧੀ ਦੂਸਰੀ ਪਿਓ ਦੇ ਗੱਲ ਪੈਂਦੀ ਆਈ, ਜਿਹਨੂੰ ਮੰਗਣ ਦਾ ਵਾਲਾ ਆਉਂਦਾ ਹੈ ਜਿਹੜਾ ਪਿੰਨਣ ਆਇਆ ਬੈਠੇ। ਮੈਂ ਬਿਸਮਿਲ੍ਲਾ ਕਰਾਂ ਜੀ, ਵਹਿਣ ਦੋ ਹੀ ਕਰਨੇ ਨੇ, ਸ਼ਹਾਦਤ ਵੀ ਨਹੀਂ ਪੜ੍ਹਨੀ, ਦੋ ਹੀ ਵਹਿਣ ਕਰਨੇ ਨੇ, ਹਿੱਸਾ ਮਿਲ ਗਿਆ ਜੀ ਬਿਸਮਿਲ੍ਲਾ। ਆਦਾ ਇੱਕ ਬਾਂਹ ਕਢੇਂਦੀ, ਹਰ ਬੰਦੇ ਦਾ ਹਰ ਅੱਖ ਦਾ ਕੰਮ ਨਹੀਂ ਸ਼ਬੀਰ ਨੂੰ ਰੋਵਣਾ, ਹਰ ਅੱਖ ਦਾ ਕੰਮ ਨਹੀਂ, ਕਈਆਂ ਖਾਲੀ ਝੋਲੀ ਆਉਣਾ ਖਾਲੀ ਲੈ ਕੇ ਟੁਰ ਵੰਜਣਾ ਹੈ, ਕਿਸੇ ਖਾਲੀ ਆਵਣਾ ਤੇ ਬਾਹਰ ਕੇ ਟੁਰਨਾ ਹੈ, ਹਰ ਅੱਖ ਦਾ ਕੰਮ ਨਹੀਂ ਤੇ ਚੌਧਰੀ ਨਾ ਬਣੀ ਨਹੀਂ ਤਾਂ ਬਰਬਾਦ ਹੋ ਜਾਸੇ, ਤੇ ਫਕੀਰ ਬਣ ਕੇ ਬੈਠ ਰੋਵਣ ਨਹੀਂ ਆਉਂਦਾ, ਲੋਕਾਂ ਨਾਲ ਗੱਲਾਂ ਨਾ ਕਰ, ਮੈਂ ਤਾਂ ਪਾਸੇ ਨਾਲ ਸਜਾਦ ਰਾਤ ਬੈਠਾ ਰੋਦਾ ਹੋਈ, ਸਿਰ ਝੁਕਾ ਲੈ ਗੁਨਾਹਾਂ ਦੀ ਮਾਫ਼ੀ ਮੰਗ। ਮੈਂ ਹੁਸੈਨ ਦੀ ਉਸ ਧੀ ਦਾ ਇੱਕ ਜੁਮਲਾ ਪਿਆ ਪੜਦਾ, ਜਿਸ ਦੀ ਮੌਤ ਖੁਦਾ ਜਾਣਦਾ ਸ਼ਬੀਰ ਦਾ ਪੁੱਤਰ ਸ਼ਾਮ ਚ ਕੱਲੀ ਰਹਿ ਗਈ। ਬਿਸਮਿਲ੍ਲਾ ਕਰਾ, ਬਿਸਮਿਲ੍ਲਾ ਕਰਾ, ਅੱਲਾ ਜ਼ਿੰਦਗੀ ਕਰੇ ਜੀ ਬਾਬਾ, ਅੱਲਾ ਤੇਰੀ ਇਬਾਦਤ ਕਬੂਲ ਕਰੇ। ਸ਼ਿਮਰਾ ਦਾ ਮੈਂ ਡਿੱਠਾ ਇੱਕ ਬਾਂਹ ਹੁਸੈਨ ਕੱਢਦਾ ਦੀ ਦੂਸਰੀ ਪਿਓ ਦੇ ਗੱਲ ਚ, ਚਲਾ ਪੜਲਾ ਮੈਂ ਤੂੰ ਸੁਣ ਲੈ, ਆਦਾ ਦੂਜੀ ਕੱਢਦਾ ਹੈ ਦੀ ਦੂਸਰੀ ਪਿਓ ਦੇ ਗੱਲ ਚ। ਅੱਲਾ ਜਾਣਦਾ ਸ਼ਿਮਰਾ ਦਾ ਮੈਂ ਬੋਲਿਆ ਮੈਂ ਹਯਾ ਨਹੀਂ ਕਰਨਾ, ਹੁਸੈਨ ਜਲਦੀ ਕਰ ਇਸ ਧੀ ਨੂੰ ਟੋਰ, ਮੈਂ ਹਯਾ ਨਹੀਂ ਕਰਨਾ। ਆਦਾ ਉਸ ਵੇਲੇ ਸ਼ਬੀਰ ਇੰਜ ਬਾਹਾਂ ਜੁਦਾ ਕੀਤੀਆਂ ਨੇ, ਸਰਚਾ ਵੀ ਮੋਜ ਦਾ ਡੇਠੀ ਰੁੱਲੀ ਹੋਈ ਸੈਣ ਦਾ, ਇਵੇਂ ਬਾਹਾਂ ਜੁਦਾ ਕਰਕੇ ਫਰਮਾਇਆ ਅੰਮਾ ਲੈ ਲੈ ਜਾ ਮੇਰੀ ਧੀ ਨੂੰ। ਅੰਮਾ ਕਿਆਮਤ ਨੂੰ ਮੇਲੇ ਉਸ ਦਿਨ ਜਨਾਬ ਫਿਜ਼ਾ ਦੀਏ, ਮੈਂ ਹੁਸੈਨ ਦੇ ਆਖਣ ਤੇ ਸਕੀਨਾ ਨੂੰ ਇੰਜ ਚਾਇਆ, ਸਰ ਚਾਵੀ ਮੇਰੇ ਪਾਸੇ ਦੇਖੀ ਇੰਜ ਚਾਇਆ, ਮਰਨ ਵੈਸੇ ਫਿਜ਼ਾ ਦੀਏ ਮੇਰੀਆਂ ਅੱਖਾਂ ਨਾ ਹੋਵਣਾ, ਮੈਂ ਨਾ ਵੇਖਾਂ ਫਿਜ਼ਾ ਦੀ ਸੱਤਵੇਂ ਕਦਮ ਤੇ ਮੈਂ ਗਈਆਂ, ਹੁਸੈਨ ਦੀ ਧੀ ਨਿੱਕੇ ਨਿੱਕੇ ਹੱਥ ਮੇਰੇ ਸਾਹਮਣੇ ਜੋੜੇ, ਆਦੀ ਦਾਦੀ ਮੈਂ ਯਤੀਮ ਹੋਵਣ ਵਾਲੀ ਆ, ਆਦੀ ਦਾਦੀ ਮੈਂ ਡਰ ਰਹਾ ਕੋਈ ਨਹੀਂ ਗਿਆ, ਆਦੀ ਮੈਂ ਦਾਦੀ ਬਾਬਾ ਜੀ ਬਾਬਾ। ਥੋੜਾ ਜਿਹਾ ਹੌਸਲਾ, ਬਿਸਮਿਲ੍ਲਾ ਜੀ ਜੀ, ਅੱਲਾ ਜ਼ਿੰਦਗੀ ਕਰ ਜੀ, ਜਵਾਨੀ ਮਾਣੇ ਜੀ, ਬਿਸਮਿਲ੍ਲਾ ਖਤਮ ਪਿਆ ਕਰੇ ਨਾ ਇੱਥਾ ਹੀ, ਅੱਲਾ ਜਾਣਦਾ ਬਿਸਮਿਲ੍ਲਾ ਹਿੱਸਾ ਮਿਲ ਗਿਆ, ਲੇਕਿਨ ਬਿਸਮਿਲ੍ਲਾ ਕਰਾਂ
امام زمانہ زیادہ عزت بسم اللہ کرا جی. اگلی سطر میرا سردار بڑی اوکھی فضا دیا نکے نکے ہاتھ حسین دی دھی میرے سامنے جوڑن تے میں نو آدی دادی ویکھ میں کدائی تیرے کولو کچھ نہیں منگیا دادی آج پہلا تے آخری سوال کر دیا دادی میں نو خالی نہ والا ہے فضا دیے میں نو ترس آیا میا کیا آکے آگنا چاہیے آدی دادی میں نو لہا ایک منٹ ایک کام میں کرن والا پتران دا ہے لیکن میرے پیو در رائے کوئی نہیں گیا مرنا جاسے کنڈ کر جڑا دا روے نہیں آدھا فضا دیے میں نو تھی بابا میرے بابے در رہے کوئی نہیں گیا دادی میں لہا آدھی فضا دیے ہاتھ جوڑن ماتم دی تیاری کری فضا دیے میں بڑا ترس آیا میں اس ویلے حسین دی دین لہا چھوڑیا ہن تیری بھی قسمت میری بھی قسمت فضا دی میں ویدی پیا ادھر سمر ٹریا ہے ادھر دھی دھوڑی ہے سمر دے پہلو آن کے دھی تو اللہ جان دا پیو دے نیڑے بہ گئی ہے مرن ویسے پیو دے امام دے نال پیو دا تات لہنت والا آیا آدھیلے بابا تیرا سجاد بیمار ہے آدھیلے بابا میں گردن تے گردن دیوا ہے آدھیلے بابا تیرے ہاتھ پیر بڑھاوا آدھیلے بابا میں نونا جوڑ آدھیلے بابا تیرا رائے کوئی نہیں سیدادہ بابا جی جن جی روایتیں میں پڑھا یا کنارے نہ گزرا میں چھڑ دیتی ہے مجلس دسو مینو جن جی روایتیں میں ہوئے پڑھا میں ماتمی نوجوانوں نو اج پوچھتا پیا مینو بڑی دیر ہو گئی تہاڈے چ پڑھ دیا جن جی روایتیں میں پڑھا میں پھر پوچھنا پیا جن جی روایتیں میں پڑھا اس تو وڈی پھر قسم کوئی نہیں مینو مولا خنزیر بنا میں اگر میں غلط آخا کتاب دنا میں بہور لگما گھر جا کے پڑھ لئی اس لکھے آئے انبیاء ود دے آئے نو حسین آکھا اللہ اکبر آپ آکھے آئی تو سونا اس لکھے تیرا قدمت دھی پہنچی آئی شبیر سیدے جسے رکھے آ شمر سجا گوڑا حسین چڑھ دے بے غیرت نے ضرب ماری ہے سکینہ دی منہا آدھی او بڑا غریب بابا آدھی او بڑا پردیسی بابا آدھی او میرا مسلم صلی اللہ اتنی نوکری کافی سمجھو اکبر دا بابا تواڈی میری کا بابا بس اتنی نوکری کافی سمجھو اتنی نوکری کافی اللہ جاندا جڑے ویلے اس بے غیرت نے لوگ نہیں ہٹتے پے میں تے چھوڑ دا پیا سیدادہ مومن ہاتھ جوڑی کھلوتے مجبور پہ کر دے جڑے ویلے اس بے غیرت نے نومی ضرب ماری مینو نہیں پتا بی بی دے ہاتھ چھٹے کیویں اللہ جان دے اودائی دوڑی اج دائی پیو پیا مریندا نیڑے آن کے ہاتھ جوڑ کے آدی نا مار میرا غریب بابا اللہ جانے ظالم نہیں رکیا بی بی پیو دی گردن تے گردن رکھی ہے آدا نہیں جی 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 مکی نہیں منزل میں تیرے ڈر تو ستر نہیں پہ پڑدا مینو مظلوم دی قسم ہے میں تیرے ڈر تو ستر نہیں پیا پڑھدا سیدادہ تو آدھا پیا پڑھ کو بندہ مر گیا ذمہ دار نہیں آئی
میں تانو وقت جی بسم اللہ کرا پڑھا علامہ دربندی لکھدا ہے تیری بھی قسمت اج تے میری بھی قسمت بڑی دیر دے بعد سطر پڑھن لگا غلط پڑھا لانتی ہوواں علامہ دربندی لکھدا ہے پانچ منٹ تک شمر چپ رہی ہے جڑے ویلے بی بی نہیں اٹھی معافی دیونا ہر بندہ ہی معافی دیونا جڑے ویلے بی بی نہیں اٹھی علامہ دربندی لکھدا ہے شمر خنجر زمین تے سٹیا ایک ہاتھ حسین دی دھی دے والا چ پایا بے غیرت پیچھے چھکدا او بی بی پیو در ود دیے او یا دی رل زرب چلا او یا دی اکٹھیا ما او یا دی بدر کوئی نہیں گیا او دی اکٹھیا زرب چلا او دی او للیا ما لا لعنت اللہ